ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਕੁਆਂਟਮ ਕੰਪਿਊਟਰ ਦੇ ਬਿਲਕੁਲ ਦਿਲ ਯਾਨੀ ਕਿ ਕਿਊਬਿਟ ਨੂੰ ਬਣਾਉਣ ਦੀ ਗੱਲ ਕਰਾਂਗੇ। ਇਹ ਉਹ ਜਗ੍ਹਾ ਹੈ ਜਿੱਥੇ ਫਿਜ਼ਿਕਸ ਦੀਆਂ ਹੱਦਾਂ ਇੰਜੀਨੀਅਰਿੰਗ ਦੀ ਕਾਰੀਗਰੀ ਨੂੰ ਮਿਲਦੀਆਂ ਨੇ। ਤਾਂ ਫਿਰ ਦੁਨੀਆ ਦੀ ਸਭ ਤੋਂ ਤਾਕਤਵਰ ਮਸ਼ੀਨ ਦਾ ਦਿਲ ਬਣਦਾ ਕਿਵੇਂ ਹੈ? ਇਹ ਸਵਾਲ ਦੇਖਣ ਨੂੰ ਸੌਖਾ ਲੱਗ ਸਕਦਾ, ਪਰ ਇਸ ਦਾ ਜਵਾਬ ਹੈਰਾਨ ਕਰਨ ਵਾਲਾ ਤੇ ਬਹੁਤ ਹੀ ਦਿਲਚਸਪ ਹੈ। ਠੀਕ ਹੈ, ਇਸ ਨੂੰ ਬਣਾਉਣ ਦੀ ਵਿਧੀ ਤੇ ਜਾਣ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਵੇਗਾ ਕਿ ਆਖਿਰ ਇੱਕ ਕਿਊਬਿਟ ਹੈ ਕੀ ਚੀਜ਼। ਚਲੋ ਪਹਿਲਾਂ ਇਸ ਦੀ ਨੀਂਹ ਨੂੰ ਪੱਕਾ ਕਰੀਏ। ਵੇਖੋ, ਸਾਡੇ ਫੋਨ ਜਾਂ ਕੰਪਿਊਟਰ ਦਾ ਹਰ ਬਿਟ ਇੱਕ ਸਧਾਰਨ ਸਵਿਚ ਵਾਂਗ ਹੈ, ਜਾਂ ਤਾਂ 0 ਜਾਂ 1, ਬੰਦ ਜਾਂ ਚਾਲੂ। ਪਰ ਇੱਕ ਕਿਊਬਿਟ 0 ਵੀ ਹੋ ਸਕਦਾ ਹੈ, 1 ਵੀ, ਜਾਂ ਦੋਵੇਂ ਇੱਕੋ ਸਮੇਂ ਤੇ। ਇਹ ਦੋਵੇਂ ਹੋਣ ਦੀ ਕਾਬਲੀਅਤ, ਜਿਸ ਨੂੰ ਸੁਪਰਪੋਜੀਸ਼ਨ ਕਹਿੰਦੇ ਹਾਂ, ਇਹੀ ਕੁਆਂਟਮ ਕੰਪਿਊਟਿੰਗ ਦੀ ਅਸਲ ਸੁਪਰ ਪਾਵਰ ਹੈ। ਤਾਂ ਫਿਰ ਇੱਕ ਕਿਊਬਿਟ ਦੀ ਸਹੀ ਪਰਿਭਾਸ਼ਾ ਕੀ ਹੋਈ? ਇਹ ਇੱਕ ਅਜਿਹਾ ਕੁਆਂਟਮ ਸਿਸਟਮ ਹੈ ਜਿਸ ਨੂੰ ਅਸੀਂ ਕਾਬੂ ਕਰ ਸਕਦੇ ਹਾਂ। ਸੋਚੋ ਇੱਕ ਇਕੱਲੇ ਇਲੈਕਟ੍ਰੌਨ ਜਾਂ ਫੋਟੋਨ ਬਾਰੇ, ਜਿਸ ਦੀਆਂ ਦੋ ਵੱਖਰੀਆਂ ਹਾਲਤਾਂ ਹੋਣ। ਅਸੀਂ ਇਹਨਾਂ ਹਾਲਤਾਂ ਨੂੰ 0 ਅਤੇ 1 ਦਾ ਨਾਮ ਦਿੰਦੇ ਹਾਂ, ਤੇ ਸਭ ਤੋਂ ਜ਼ਰੂਰੀ ਗੱਲ, ਅਸੀਂ ਇਸ ਨੂੰ ਦੋਵਾਂ ਦੀ ਸੁਪਰਪੋਜੀਸ਼ਨ ਵਿੱਚ ਰੱਖ ਸਕਦੇ ਹਾਂ। ਚਲੋ, ਹੁਣ ਜਦੋਂ ਅਸੀਂ ਜਾਣਦੇ ਹਾਂ ਕਿ ਇਹ ਕੀ ਹੈ, ਤਾਂ ਸਵਾਲ ਇਹ ਹੈ ਕਿ ਇਸ ਨੂੰ ਬਣਾਇਆ ਕਿਵੇਂ ਜਾਂਦਾ ਹੈ। ਇਹ ਕੋਈ ਜਾਦੂ ਨਹੀਂ ਹੈ, ਸਗੋਂ ਇੱਕ 4 ਕਦਮਾਂ ਵਾਲੀ ਵਿਗਿਆਨਿਕ ਵਿਧੀ ਹੈ। ਲਗਭਗ ਹਰ ਕਿਊਬਿਟ ਇਸੇ ਬਲੂਪ੍ਰਿੰਟ ਤੇ ਬਣਦਾ ਹੈ। ਪਹਿਲਾਂ ਇੱਕ ਸਹੀ ਕੁਆਂਟਮ ਸਿਸਟਮ ਚੁਣਿਆ ਜਾਂਦਾ ਹੈ, ਫਿਰ ਉਸ ਨੂੰ ਦੁਨੀਆ ਤੋਂ ਵੱਖ ਕਰਕੇ ਕਾਬੂ ਕੀਤਾ ਜਾਂਦਾ ਹੈ। ਤੀਜਾ, ਉਸ ਨੂੰ ਸੰਭਲਣ ਲਈ ਨਾਨੋ ਸਕੇਲ ਤੇ ਢਾਂਚੇ ਬਣਾਏ ਜਾਂਦੇ ਹਨ, ਅਤੇ ਅਖੀਰ ਵਿੱਚ, ਜ਼ਿਆਦਾਤਰ ਮਾਮਲਿਆਂ ਵਿੱਚ, ਬਾਹਰੀ ਸ਼ੋਰ-ਸ਼ਰਾਬੇ ਨੂੰ ਖਤਮ ਕਰਨ ਲਈ ਇਸ ਨੂੰ ਬਹੁਤ ਜ਼ਿਆਦਾ, ਮਤਲਬ ਬਹੁਤ ਹੀ ਜ਼ਿਆਦਾ ਠੰਡਾ ਕਰਨਾ ਪੈਂਦਾ ਹੈ। ਤੇ ਉਸ ਦੂਜੇ ਕਦਮ ਬਾਰੇ ਸੋਚੋ, ਵੱਖ ਕਰਨਾ ਅਤੇ ਕਾਬੂ ਕਰਨਾ। ਅਸਲ ਖੇਡ ਇੱਥੇ ਹੀ ਹੈ। ਇੱਕ ਛੋਟੇ ਜਿਹੇ ਕੁਆਂਟਮ ਸਿਸਟਮ ਨੂੰ ਪੂਰੀ ਸ਼ੁੱਧਤਾ ਨਾਲ ਫੜਨਾ ਅਤੇ ਉਸ ਨੂੰ ਆਪਣੀ ਮਰਜ਼ੀ ਨਾਲ ਚਲਾਉਣਾ, ਇਹੀ ਸਭ ਤੋਂ ਵੱਡੀ ਚੁਣੌਤੀ ਤੇ ਇੰਜੀਨੀਅਰਿੰਗ ਦਾ ਕਮਾਲ ਹੈ। ਹੁਣ ਜਦੋਂ ਕਿ ਇਹ ਵਿਧੀ ਇੱਕੋ ਹੈ, ਇਸ ਨਾਲ ਵੱਖ-ਵੱਖ ਫਲੇਵਰ ਦੇ ਕਿਊਬਿਟਸ ਬਣਦੇ ਹਨ। ਆਓ ਸਭ ਤੋਂ ਮਸ਼ਹੂਰ ਕਿਸਮਾਂ ਦੇ ਇੱਕ ਛੋਟੇ ਜਿਹੇ ਦੌਰੇ ਤੇ ਚੱਲੀਏ। ਅਸੀਂ 4 ਮੁੱਖ ਕਿਸਮਾਂ ਤੇ ਧਿਆਨ ਦੇਵਾਂਗੇ: ਸੁਪਰ ਕੰਡਕਟਿੰਗ, ਟ੍ਰੈਪਡ ਆਇਨ, ਕੁਆਂਟਮ ਡਾਟਸ ਅਤੇ ਫੋਟੋਨਿਕ। ਚਲੋ ਹਰੇਕ ਨੂੰ ਥੋੜਾ ਗਹਿਰਾਈ ਨਾਲ ਸਮਝੀਏ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੁਪਰ ਕੰਡਕਟਿੰਗ ਕਿਊਬਿਟਸ ਦੀ। ਇਹ ਉਹ ਕਿਸਮ ਹੈ ਜਿਸ ਤੇ ਗੂਗਲ ਅਤੇ IBM ਵਰਗੀਆਂ ਵੱਡੀਆਂ ਕੰਪਨੀਆਂ ਕੰਮ ਕਰ ਰਹੀਆਂ ਹਨ। ਸਾਡੀ 4 ਕਦਮਾਂ ਵਾਲੀ ਵਿਧੀ ਯਾਦ ਹੈ? ਇਹ ਕਿਊਬਿਟਸ ਸਿਲੀਕੌਨ ਚਿਪਸ ਤੇ ਬਣਦੇ ਹਨ, ਬਿਲਕੁਲ ਸਾਡੇ ਕੰਪਿਊਟਰ ਪ੍ਰੋਸੈਸਰਾਂ ਵਾਂਗ। ਇਹਨਾਂ ਨੂੰ ਬਹੁਤ ਸਟੀਕ ਮਾਈਕ੍ਰੋਵੇਵ ਤਰੰਗਾਂ ਨਾਲ ਕੰਟਰੋਲ ਕੀਤਾ ਜਾਂਦਾ ਹੈ। ਔਰ ਆਖਰੀ ਕਦਮ, ਇਹਨਾਂ ਨੂੰ ਆਪਣਾ ਕੁਆਂਟਮ ਜਾਦੂ ਬਰਕਰਾਰ ਰੱਖਣ ਲਈ ਐਬਸੋਲਿਊਟ 0 ਦੇ ਨੇੜੇ ਬਹੁਤ ਹੀ ਜ਼ਿਆਦਾ ਠੰਡ ਵਿੱਚ ਰੱਖਣਾ ਪੈਂਦਾ ਹੈ। ਅੱਗੇ ਇੱਕ ਬਿਲਕੁਲ ਵੱਖਰਾ ਨਜ਼ਰੀਆ, ਟ੍ਰੈਪਡ ਆਇਨ ਕਿਊਬਿਟਸ। ਇੱਥੇ ਵੱਖ ਕਰਨ ਵਾਲਾ ਕਦਮ ਬਿਲਕੁਲ ਸ਼ਾਬਦਿਕ ਤੌਰ ਤੇ ਲਿਆ ਜਾਂਦਾ ਹੈ। ਇੱਕ ਸਿੰਗਲ ਚਾਰਜਡ ਐਟਮ ਨੂੰ ਵੈਕਿਊਮ ਵਿੱਚ ਫਸਾਇਆ ਜਾਂਦਾ ਹੈ, ਫਿਰ ਕੰਟਰੋਲ ਕਰਨ ਲਈ ਲੇਜ਼ਰਾਂ ਨਾਲ ਉਸ ਦੀ ਊਰਜਾ ਦੇ ਪੱਧਰ ਨੂੰ 0 ਅਤੇ 1 ਵਿੱਚ ਬਦਲਿਆ ਜਾਂਦਾ ਹੈ। ਇਹ ਕਿਊਬਿਟ ਬਣਾਉਣ ਦਾ ਇੱਕ ਬਹੁਤ ਹੀ ਸ਼ੁੱਧ ਤਰੀਕਾ ਹੈ, ਕਿਉਂਕਿ ਕੁਦਰਤ ਦੁਆਰਾ ਬਣਾਇਆ ਹਰ ਐਟਮ ਇੱਕੋ ਜਿਹਾ ਹੁੰਦਾ ਹੈ। ਕੁਦਰਤੀ ਐਟਮਾਂ ਨੂੰ ਫੜਨ ਤੋਂ ਬਾਅਦ ਹੁਣ ਵਾਰੀ ਹੈ ਨਕਲੀ ਐਟਮ ਬਣਾਉਣ ਦੀ। ਸਾਡੀ ਤੀਜੀ ਕਿਸਮ ਹੈ ਕੁਆਂਟਮ ਡਾਟਸ। ਇਹ ਅਸਲ ਵਿੱਚ ਇੱਕ ਸਿੰਗਲ ਇਲੈਕਟ੍ਰੌਨ ਲਈ ਬਣਾਏ ਗਏ ਛੋਟੇ-ਛੋਟੇ ਸੈਮੀਕੰਡਕਟਰ ਪਿੰਜਰੇ ਹੁੰਦੇ ਹਨ। ਕਿਊਬਿਟ ਇਲੈਕਟ੍ਰੌਨ ਦਾ ਸਪਿਨ ਹੁੰਦਾ ਹੈ, ਸੋਚੋ ਉੱਪਰ ਜਾਂ ਹੇਠਾਂ, 1 ਅਤੇ 0 ਲਈ। ਪਰ ਅਸਲ ਦਿਲਚਸਪ ਗੱਲ ਇਹ ਹੈ ਕਿ ਇਹਨਾਂ ਨੂੰ ਇਲੈਕਟ੍ਰੋਨਿਕ ਗੇਟਾਂ ਨਾਲ ਕੰਟਰੋਲ ਕੀਤਾ ਜਾਂਦਾ ਹੈ, ਬਿਲਕੁਲ ਸਾਡੇ ਫੋਨਾਂ ਵਿਚਲੇ ਟ੍ਰਾਂਜ਼ਿਸਟਰਾਂ ਵਾਂਗ। ਇਹ ਗੱਲ ਇਹਨਾਂ ਨੂੰ ਵੱਡੇ ਪੱਧਰ ਤੇ ਬਣਾਉਣ ਲਈ ਬਹੁਤ ਆਕਰਸ਼ਕ ਬਣਾਉਂਦੀ ਹੈ। ਅਤੇ ਅੰਤ ਵਿੱਚ ਕੀ ਹੋਵੇਗਾ ਜੇ ਕਿਊਬਿਟ ਕੋਈ ਪਦਾਰਥ ਹੀ ਨਾ ਹੋਵੇ, ਸਗੋਂ ਰੌਸ਼ਨੀ ਹੋਵੇ? ਇਹੀ ਫੋਟੋਨਿਕ ਕਿਊਬਿਟਸ ਦਾ ਆਈਡੀਆ ਹੈ। ਇੱਥੇ ਕਿਊਬਿਟ ਰੌਸ਼ਨੀ ਦਾ ਇੱਕ ਕਣ, ਯਾਨੀ ਕਿ ਇੱਕ ਫੋਟੋਨ ਹੁੰਦਾ ਹੈ। ਜਾਣਕਾਰੀ ਉਸ ਦੀ ਪੋਲਰਾਈਜ਼ੇਸ਼ਨ ਵਰਗੀ ਵਿਸ਼ੇਸ਼ਤਾ ਵਿੱਚ ਸਟੋਰ ਕੀਤੀ ਜਾਂਦੀ ਹੈ। ਇਹਨਾਂ ਨੂੰ ਸ਼ੀਸ਼ਿਆਂ ਅਤੇ ਬੀਮ ਸਪਲਿਟਰਾਂ ਨਾਲ ਕੰਟਰੋਲ ਕੀਤਾ ਜਾਂਦਾ ਹੈ। ਇਹਨਾਂ ਦੀ ਅਸਲ ਸੁਪਰ ਪਾਵਰ, ਸੰਚਾਰ। ਕਿਉਂਕਿ ਰੌਸ਼ਨੀ ਤੇਜ਼ੀ ਨਾਲ ਸਫ਼ਰ ਕਰਦੀ ਹੈ ਅਤੇ ਆਸਾਨੀ ਨਾਲ ਪ੍ਰਭਾਵਿਤ ਨਹੀਂ ਹੁੰਦੀ, ਇਹ ਭਵਿੱਖ ਦੇ ਕੁਆਂਟਮ ਇੰਟਰਨੈਟ ਲਈ ਸਭ ਤੋਂ ਵਧੀਆ ਉਮੀਦਵਾਰ ਹਨ। ਤਾਂ ਅਸੀਂ 4 ਵੱਖ-ਵੱਖ ਤਰੀਕੇ ਦੇਖੇ ਨੇ, ਪਰ ਆਓ ਇੱਕ ਕਦਮ ਪਿੱਛੇ ਹਟੀਏ ਅਤੇ ਸਮਝੀਏ ਕਿ ਇਹ ਨਿੱਕੀ ਜਿਹੀ ਤਕਨੀਕ ਇੰਨੀ ਮਾਇਨੇ ਕਿਉਂ ਰੱਖਦੀ ਹੈ। ਇਸ ਇੰਜੀਨੀਅਰਿੰਗ ਦੀ ਚੁਣੌਤੀ ਨੂੰ ਸਮਝਣ ਲਈ ਸਿਰਫ ਇਸ ਨੰਬਰ ਤੇ ਗੌਰ ਕਰੋ, 0 ਕੈਲਵਿਨ ਦੇ ਨੇੜੇ। ਇਹ ਡੂੰਘੇ ਪੁਲਾੜ ਤੋਂ ਵੀ ਜ਼ਿਆਦਾ ਠੰਡਾ ਹੈ। ਅਜਿਹੇ ਹਾਲਾਤ ਬਣਾਉਣ ਅਤੇ ਬਰਕਰਾਰ ਰੱਖਣ ਲਈ ਜੋ ਸ਼ੁੱਧਤਾ ਚਾਹੀਦੀ ਹੈ, ਉਹ ਹੈਰਾਨ ਕਰਨ ਵਾਲੀ ਹੈ।
ਅਤੇ ਅਸਲ ਗੱਲ ਇਹੀ ਹੈ, ਇਹ ਸਾਰੀ ਸੂਖਮ ਇੰਜੀਨੀਅਰਿੰਗ, ਇਕੱਲੇ ਐਟਮਾਂ ਨੂੰ ਫੜਨਾ, ਇਲੈਕਟ੍ਰੌਨ ਸਪਿਨ ਨੂੰ ਕੰਟਰੋਲ ਕਰਨਾ ਸਿਰਫ ਇੱਕ ਵਿਗਿਆਨਿਕ ਪ੍ਰਯੋਗ ਨਹੀਂ ਹੈ। ਇਹੋ ਚਾਬੀ ਹੈ ਜੋ ਦੁਨੀਆ ਬਦਲਣ ਦੀ ਸਮਰੱਥਾ ਰੱਖਦੀ ਹੈ, ਨਵੀਆਂ ਦਵਾਈਆਂ ਬਣਾਉਣ ਤੋਂ ਲੈ ਕੇ ਕ੍ਰਾਂਤੀਕਾਰੀ AI ਤੱਕ। ਇਸ ਲਈ ਸਾਡੇ ਕੋਲ ਭਵਿੱਖ ਦੇ ਇਹ ਬੁਨਿਆਦੀ ਬਿਲਡਿੰਗ ਬਲਾਕਸ ਹਨ, ਜੋ ਧਰਤੀ ਤੇ ਸਭ ਤੋਂ ਠੰਡੇ ਅਤੇ ਸਭ ਤੋਂ ਵੱਧ ਕੰਟਰੋਲ ਵਾਲੇ ਵਾਤਾਵਰਣ ਵਿੱਚ ਬਣਾਏ ਗਏ ਹਨ। ਹੁਣ ਸਵਾਲ ਇਹ ਨਹੀਂ ਕਿ ਇਹਨਾਂ ਨੂੰ ਕਿਵੇਂ ਬਣਾਉਣਾ ਹੈ, ਸਗੋਂ ਇਹ ਹੈ ਕਿ ਅਸੀਂ ਇਹਨਾਂ ਨਾਲ ਕੀ ਬਣਾਵਾਂਗੇ। ਨੀਂਹ ਰੱਖੀ ਜਾ ਰਹੀ ਹੈ, ਬਾਕੀ ਦੀ ਕਹਾਣੀ ਲਿਖਣੀ ਅਜੇ ਬਾਕੀ ਹੈ।